ਰਾਗ ਸੁਹੀ ਅਸ਼ਟਪਦੀਆ ਮਹਲਾ ਫਲਾ ਕਰ ਫੈਲਾਇਕੂ ਓੰਕਾਰ ਸਤਗੁਰ ਪ੍ਰਸਾਦ ਸਭ ਔਗਣ ਮੈਂ ਗੁਣਨੀ ਕੋਈ ਕਿਉ ਕਰ ਕੰਤ ਮਿਲਾਵਾ ਕੋਈ ਨਾਮ ਰੂਪ ਨ ਬੰਕੇ ਨੇਣਾ ਨਾ ਕੁਲ ਢੰਗ ਨ ਮਿੱਠੇ ਬਹਿਣਾ ਰਹਾਉ ਜੇ ਸ਼ਿੰਗਾਰ ਕਾਮਣ ਕਰਿ ਆਵੇ ਤਾਂ ਸੋਹਾਗਣ ਜਾਂ ਕੰਤੈ ਭਾਵੇ ਨਾ ਤਿਸ ਰੂਪ ਨ ਰੇਖ ਆਕਾਈ ਅੰਤਨ ਸਾਹਿਬ ਸਿਮਰਿਆ ਜਾਈ ਸੁਰਤ ਮਤ ਨਾਹੀਂ ਚਤੁਰਾਈ ਕਰ ਕਿਰਪਾ ਪ੍ਰਭ ਲਾਵੋ ਪਾਈ ਹਰੀ ਸਿਆਣੀ ਤੰਤਨਾ ਪਾਣੀ ਮਾਇਆ ਲਾਗੀ ਫਰਮ ਫੁਲਾਣੀ ਹੋਮੇ ਜਾਈ ਤੰਤ ਸਮਾਈ ਤੋ ਕਾਮਣ ਪਿਆਰੇ ਨੰ ਨਿੰਦ ਪਾਈ ਅਨਕ ਜਨਮ ਵਿਚਰਤ ਦੁਖ ਪਾਇਆ ਕਰ ਗੈ ਲਿਓ ਪ੍ਰੀਤਮ ਪ੍ਰਭ ਰਾਯਾ ਅਨਤ ਨਾਨਕ ਸ਼ੋਹ ਹੈ ਪੀ ਹੋਸੀ ਜੈ ਪਾਵੇ ਪਿਆਰਾ ਤੈ ਰਾਵੇ ਸੀ ਸੁਹੀ ਮਹੰਲਾ ਪਹਿਲਾ ਕਰਨੋ ਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਕੱਚਾ ਰੰਕ ਸੁੰਭ ਕਾ ਛੋੜਣਿਆ ਦਿਨ ਚਾਹਰ ਜੀਓ ਵਿਣ ਨਾਮੈ ਪ੍ਰੰਪੁੱਲਿਆ ਰਗ ਮੁਟੀ ਕੁੜਿਆ ਜਿਓ ਸੱਚੇ ਸੇ ਤੀਰਤਿਆ ਜਨਮਨ ਦੂਜੀ ਵਾਰ ਜਿਓ ਰੰਗੇ ਤਾਖਿਆ ਰੰਗੀਏ ਜੋ ਰਤੇ ਰੰਗ ਲਾਏ ਜਿਓ ਰੰਗਣ ਵਾਲਾ ਸੇਵੀਐ ਸੱਚੇ ਸਉ ਚਿਤ ਲਾਏ ਜਿਓ ਰਹਾ ਚਾਰੇ ਕੁੰਡਾ ਜੇ ਪਵੇਂ पागा तनाहेियो अवगुण मुदक ताईं न पाए जीयो गुर राकेसे उबरे शबद रती मन माही जीओ चिटे जिन खे कपड़े महिल चित कठोर जी ਤਿੰਨ ਮੁਕ ਨਾਮ ਨਾ ਉਪਜੈ ਦੂਜੈ ਵਿਆਪੇ ਚੋਰ ਜਿਓ ਮੂਲ ਨ ਬੁਜੈ ਆਪਣਾ ਸੇ ਪਸ਼ੂ ਆਸੇ ਠੋਰ ਜਿਓ ਨਿਤ ਨਿਤ ਖੁਸ਼ੀਆਂ ਮਨ ਕਰੇ ਨਿਤ ਨਿਤ ਮੰਗੈ ਸੁਖ ਜਿਓ ਕਰਤਾ ਚਿਤ ਨ ਆਵਈ ਫਿਰ ਫਿਰ ਲੱਗੇ ਦੁੱਖ ਜਿਓ ਸੁਖ ਦੁਖ ਦਾ ਤਾ ਮਨ ਵਸੈ ਤਿਤ ਤਨ ਕੈਸੀ ਭੁਖ ਜਿਓ ਬਾਕੀ ਵਾਲਾ ਤਲਬੀਐ ਸਿਰ ਮਾਰੇ ਜਿੰਦਾਰ ਜਿਓ ਲੇਖਾ ਮੰਗੈ ਦੇਵਨਾ ਪੁੱਛ ਕਰ ਵਿਚਾਰ ਜਿਓ ਸੱਚ ਕੀ ਲੈ ਵੀ ਉਬਰੈ ਬਖਸ਼ ਬਖਸ਼ਣ ਹਰ ਜਿਓ की जय खा खाकर लै मर जाए जियो बौरंग देख पुलाया पुल पुलिया वे जाए जियो नदर प्रभु ते छुट्टी है नदरी मेल मिलाए जियो गाफुल गया गुरबिन गया पाल जियो ਕਿੰਚੋ ਤਾਨ ਬੇਗੁਚੀਐ ਬੁਰਾ ਪਲਾ ਦੁਇ ਨਾਲ ਜੀਓ ਮਨ ਸ਼ਬਦ ਪੈ ਰਤਿਆ ਸਭ ਜੋਈ ਜਿਮ ਕਾਲ ਜੀਓ ਜਿਨ ਕਰ ਕਾਰਨ ਧਾਰਿਆ ਸਭ ਸੇ ਦੇ ਅਦਾਰ ਜੀਓ ਸੋ ਕਿਉ ਮਨੋ ਵਿਸਾਰੀਐ ਸਦਾ ਸਦਾ ਦਾਤਾਰ ਜੀਓ ਨਾਨਕ ਨਾਮ ਨਾ ਬਿਸਰੈ ਨੇਦਰ ਆਧਾਰ ਜਿਉ ਸੁਈ ਮਹੱਲਾ ਪਹਿਲਾ ਕਾਫੀ ਕਰ ਦਸਵਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਮਨਸ ਜਨਮ ਦੁਲੰਬ ਗੁਰਮੁਖ ਪਾਇਆ ਮਨ ਤਨ ਹੋਏ ਚੁਲੰਬ ਜੇ ਸਤਗੁਰ ਪਾਇਆ ਚੱਲੈ ਜਨਮ ਸਵਾਰ ਵਕਰ ਸੱਚ ਲੈ ਪਤ ਪਾਏ ਦਰਬਾਰ ਸਤਿਗੁਰ ਸ਼ਬਦ ਪੈ ਰਹਾਉ ਮਨ ਤਨ ਸੱਚ ਸਲਾਹੇ ਸਾਚੀ ਮਨ ਪਾਇਆ ਲਾਲ ਰਤਾ ਮਨ ਮਾਨਿਆ ਗੁਰਪੂਰਾ ਪਾਇਆ ਹਉ ਜੀਵਾ ਗੁਣ ਸਾਰੇ ਅੰਦਰ ਤੂੰ ਵਸੈ ਤੂੰ ਵਸੈ ਮਨਮਾਈ ਸਹਜ ਰਸ ਰਸੈ ਮੂਰਖ ਮਨ ਸਮਝਾਏ ਆਖੋਂ ਕੇਤੜਾ ਗੁਰਮੁਖ ਹਰ ਗੁਣ ਗਾਏ ਰੰਗ ਰੰਗੇ ਤੜਾ ਨਿਤਨ ਤਿਰਦੈ ਸੰਭਾਲ ਪ੍ਰੀਤਮ ਆਪਣਾ ਜੇ ਚੱਲੇ ਗੁਣ ਨਾਲ ਨਾਹੀਂ ਦੁਖ ਸੰਤਾਪਣਾ ਮਨਮ ਪਰਮ ਪੁਲਾਣਾ ਨਾਂ ਤਿਸ ਰੰਗ ਹੈ ਮਰਸੀ ਹੋਏ ਵਿਡਾਣਾ ਮਨ ਤਨ ਪੰਗੇ ਗੁਰ ਕੀ ਕਾਰ ਕਮਾਇ ਲਾ ਕਰਿਆਣ ਗੁਰ ਬਾਣੀ ਨਿਰਵਾਣ ਸ਼ਬਦ ਪੁਛਾਣਿਆ ਇਕ ਨਾਨਕੀ ਅਰਦਾਸ ਜੇ ਤੁਧ ਭਾਵਸੀ ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ ਸੁਹੀ ਮਹਲਾ ਪਹਿਲਾ ਜੋ ਆਰਣ ਲੋਹਾ ਪਾਏ ਭਨ ਕਢਾਈਐ ਤਿਉ ਸਾਖਤ ਜੋਨੀ ਪਾਏ ਭਵੈ ਭਵਾਈਐ ਬਿਨ ਬੂਝੇ ਸਭ ਦੁੱਖ ਦੁੱਖ ਕਮਾਵਣਾ ਹੋ ਮੇ ਆਵੇ ਜਾਏ ਪਰਮ ਪੁਲਾਵਣਾ ਰਹਾਉ ਤੂੰ ਗੁਰਮੁਖ ਰਖਣਹਾਰ ਹਰ ਨਾਮ ਧਿਆਈਐ ਮਿਲੈ ਤੁਝੇ ਰਜਾਈ ਸ਼ਬਦ ਕੁਮਾਈਐ ਤੂੰ ਕਰ ਕਰ ਵੇਖੈ ਆਪ ਦੇਹ ਸੋ ਪਾਈਐ ਤੂੰ ਦੇਖੈ ਤਾਪ 쿠 ਤਾਪ ਦਰਬੀਨਾਈਐ ਦੇਹ ਹੋਵਗ ਕਾਕ ਪਵਨ ਉਡਾਈਏ ਏ ਕਿਥੈ ਕਰ ਔ ਤਾਤ ਮੈਲ ਨ ਪਾਈਏ ਦਿਹੁ ਦੇਵੀ ਅੰਧਕੋਰ ਕਬ ਮੁਹਾਈਏ ਕਰਬ ਮੁਸੈ ਕਰ ਚੋਰ ਕੇ ਸੁਰਾਈਏ ਗੁਰਮੁਖ ਚੋਰ ਨ ਲਾਗ ਹਰਨਾਮ ਜਗਾਈਏ ਸ਼ਬਦ ਨਿਵਾਰੀ ਆਗ ਜੋਤ ਦੇ ਪਾਈਏ ਲਾਲ ਰਤਨ ਹਰ ਨਾਮ ਗੁਰਸੁਰਤ ਬੁਝਾਈ ਐ ਸਦਾ ਰਹਿ ਨੇਕ ਕਾਮ ਜੇ ਗੁਰਮਤ ਪਾਈ ਐ ਰਾਧੇ ਹਰ ਨਾਮ ਮਨ ਵਸਾਈ ਐ ਨਾਨਕ ਮੇਲ ਮਿਲਾਏ ਜੇ ਤੁਧ ਪਾਈ ਐ ਸੁਹੀ ਮਹੱਲਾ ਫੈਲਾ ਮਨੋਂ ਨਾਮ ਵਿਸਾਰ ਐ ਨਿਸਤਿਆਹੀ ਐ ਜੋ ਰੱਖੇ ਕਿਰਪਾ ਧਾਰ ਤਿ ਮੈਂ ਸੁਖ ਪਾਈਐ ਮੈਂ ਅੰਦਲੇ ਹਰ ਨਾਮ ਲਗਤੀ ਟੋਹਣੀ ਰਹੁ ਸੇ ਸਾਹਿਬ ਕੀ ਟੇਕ ਨਮੋ ਹੈ ਮੋਣੀ ਰਹਾਉ ਜਹ ਦੇਖੋਂ ਤੈ ਨਾਲ ਗੁਰ ਦੇਖਾਲਿਆ ਅੰਤਰ ਬਾਹਰ ਪਾਲ ਸ਼ਬਦ ਨਿਹਾਲਿਆ ਸੇਵੀ ਸਤਗੁਰ ਪਾਏ ਨਾਮ ਨਿਰੰਝਨਾ ਤੁਧ ਭਾਵੈ ਕਿਵੇਂ ਰਜਾਇ ਪਰਮਪੋਪੰਜਨਾ ਜਨਮ ਤੇ ਹੀ ਦੁੱਖ ਲਾਗੇ ਮਰਣਾ ਆਏ ਕੈ ਜਨਮ ਮਰਨ ਪਰਵਾਨ ਹਰ ਗੁਣ ਗਾਏ ਕੈ ਹੋ ਨਾਹੀ ਤੂੰ ਵੈ ਤੁਧ ਹੀ ਸਾਜਿਆ ਆਪਿ ਤਾਪੁ ਤਾਪੁ ਸ਼ਬਦ ਨਿਵਾਜਿਆ ਦੇਹ ਪਸਮਰੁ ਲਾਇ ਨ ਜਾਪੀ ਕਹਿ ਗਿਆ ਆਪੇ ਰਿਆ ਸਮਾਇ ਸੋ ਵਿਸਮਾਤ ਭਇਆ ਤੂੰ ਨਾਹੀ ਪ੍ਰਭ ਦੂਰ ਜਣੈ ਸਭ ਤੂੰ ਹੈ ਗੁਰਮੁਖ ਵੇਖਾ ਦੂਰ ਅੰਤਰ ਪੀ ਤੂੰ ਹੈ ਮੈਂ ਦੀਜੈ ਨਾਮ ਨਿਵਾਸ ਅੰਤਰ ਸ਼ਾਂਤ ਹੋਇ ਗੁਣ ਗਾਵੈ ਨਾਨਕ ਦਾਸ ਸਤਿਗੁਰ ਮਤਿ ਦੇ ਰਾਗ ਸੁਹੀ ਮਹਲਾ 3 ਜਾ ਕਰ ਫੈਲਾ ਅਸਤ ਪਦਿਆਂ ਇਕ ਓੰਕਾਰ ਸਤਿਗੁਰ ਪ੍ਰਸਾਦ ਨਾਮੈ ਤੇ ਸਭ ਕੁਛ ਹੋਆ ਬਿਨ ਸਤਿਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸਮੀਚਾ ਬਿਨ ਚਾਖੇ ਸਾਧਨ ਨ ਜਾਪੈ ਕੋਡੀ ਬਦਲੇ ਜਨਮ ਮੰਗਵਾਇਆ ਚੀਨ ਸਨਾਈ ਆਪੈ ਗੁਰਮੁਖ ਕੋ ਵੈ ਤਾਂ ਇੱਕੋ ਜਾਣੈ ਹਉ ਮੈਂ ਦੁੱਖ ਨ ਸੰਤਾਪੈ ਬਲਿਹਾਰੀ ਗੁਰ ਆਪਣੀ ਵਿਟੂ ਜਿਨ ਸਾਚੇ ਸੁਣ ਲਿਵਲਾਈ ਸ਼ਬਦ ਚੀਨ ਆਤਮ ਪ੍ਰਗਾਸਿਆ ਸਹਿਜ ਰਹਿ ਸੁਨਾਈ ਰਹਾਉ ਗੁਰਮੁਖ ਗਾਵੇ ਗੁਰਮੁਖ ਬੂਜੇ ਗੁਰਮੁਖ ਸ਼ਬਦ ਵਿਚਾਰੇ ਜਿਉ ਪਿੰਡ ਸਭ ਗੁਰ ਤੇ ਉਪਜੈ ਗੁਰਮੁਖ ਕਾਰਜ ਸਵਾਰੇ ਮਨ ਮੁਕੇ ਅੰਧਾ ਅੰਧ ਕੁਮਾਵੇ ਵਿਖਟੇ ਸੰਸਾਰੇ ਮਾਇਆ ਮੋਹ ਸਦਾ ਦੁਖ ਪਾਹਿ ਬਿਨ ਗੁਰ ਅਤ ਪਿਆਰੇ ਸੋਈ ਸੇਵਕ ਜੇ ਸਤਗੁਰ ਸੇਵੇ ਚਾਲੈ ਸਤਗੁਰ ਪਾਏ ਸਾਚਾ ਸ਼ਬਦ ਸਿਵਤ ਹੈ ਸਾਚੀ ਸਾਚਾ ਮਨ ਵਸਾਏ ਸੱਚੀ ਬਾਣੀ ਗੁਰਮੁਖ ਅੱਖੇ ਹੋਮੇ ਵਿੱਚੋਂ ਜਾਈ ਆਪੇ ਦਾਤਾ ਕਰਮ ਹੈ ਸਾਚਾ ਸਾਚਾ ਸ਼ਬਦ ਸੁਣਾਏ ਗੁਰਮੁਖ ਘਾਲੇ ਗੁਰਮੁਖ ਕਟੇ ਗੁਰਮੁਖ ਨਾਮ ਜਪਾਈ ਸਦਾ ਅਲਿਪਤ ਸਾਚੈ ਰੰਗ ਰਤਾ ਗੁਰ ਕੈ ਸਹਿਜ ਸੁਭਾਈ ਮਨ ਮੁਖ ਸਦਿ ਏਕੋ ਬੋਲੇ ਬਿਕ ਬੀਜੈ ਬਿਕ ਕਾਈ ਜਮ ਕਾਲ ਬਾਦਾ ਕ੍ਰਿਸ਼ਨ ਦਾਦਾ ਬਿਨ ਗੁਰ ਕਮਨ ਛੜਾਏ ਸੱਚਾ ਤੀਰਥ ਜਿਤ ਸਤ ਸਰਨਾਵਣ ਗੁਰਮੁਖ ਆਪ 부ਜਾਈ 68 ਤੀਰਥ ਗੁਰ ਸ਼ਬਦ ਦਿਖਾਏ ਤਿਤ ਨਾਤੇ ਮਲ ਜਾਈ ਸੱਚਾ ਸ਼ਬਦ ਸੱਚਾ ਹੈ ਨਿਰਮਲ ਨਾ ਮਲ ਲੱਕੈ ਨਾ ਲਾਈ ਸੱਚੀ ਸਿਫਤ ਸੱਚੀ ਸਾਲਾ ਪੂਰੇ ਗੁਰ ਤੇ ਪਾਈ ਤਨ ਮਨ ਸਭ ਕਿਛ ਹਰ ਤਿਸ ਕੇਰਾ ਦੁਰਮਤ ਕੈ ਨਜਾਈ ਕਰਮ ਹੋਵੇ ਤਾਂ ਨਿਰਮਲ ਹੋਵੇ ਹੋ ਮੈਂ ਵਿੱਚੋਂ ਜਾਈ ਗੁਰ ਕੀ ਸਾਖੇ ਸਹਿਜ ਚਾਖੀ ਤ੍ਰਿਸ਼ਨਾ ਅਗਨ ਬੁਝਾਈ ਗੁਰ ਕੈ ਸ਼ਬਦ ਰਾਤਾ ਸਹਿਜੇ ਮਾਤਾ ਸਹਿਜੇ ਰਹਾ ਸੁਮਾਈ ਹਰ ਕਾ ਨਾਮ ਸਤ ਕਰ ਜਾਣੇ ਗੁਰ ਕੈ ਭਾਏ ਪਿਆਰੇ ਸੱਚੀ ਵਡਿਆਈ ਗੁਰ ਤੇ ਪਾਈ ਸਚੈ ਨਾਹੀ ਪਿਆਰੇ ਏਕੋ ਸੱਚਾ ਸਭ ਮੈਂ ਵਰਤੈ ਵਿਰਲਾ ਕੋ ਵਿਚਾਰੇ ਆਪੇ ਮੇਲੇ ਤਾਂ ਬਖਸ਼ੇ ਸੱਚੀ ਭਗਤ ਸੁਆਰੇ ਸਭੋ ਸੱਚ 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 ਵਰਤੈ ਗੁਰਮੁਖ ਕੋਈ ਜਾਣੈ ਜੇ ਮਨ ਮਰਨਾ ਹੁਕਮ ਵਰਤੈ ਗੁਰਮੁਖ ਆਪ ਪਛਾਣੈ ਨਾਮ ਧਿਆਇ ਤਾਂ ਸਤਗੁਰ ਪਾਏ ਜੋ ਇੱਛਾ ਸੋ ਫਲ ਪਾਈ ਨਾਨਕ ਤਿਸ ਦਾ ਸਭ ਪਿਛ ਹੋਵੇ ਜੇ ਵਿੱਚੋਂ ਆਪ ਗਵਾਈ ਸੁਹੀ ਮਹੱਲਾ ਤੀਜਾ ਕਾਆਂ ਕਾਮਣ ਅਤ ਸੁਆਲਿਓ ਫਿਰ ਵਸੈ ਜਿਸ ਨਾਲੇ ਫਿਰ ਸੱਚੇ ਤੇ ਸਦਾ ਸੁਹਾਗਣ ਗੁਰ ਕਾ ਸ਼ਬਦ ਸੰਭਾਲੇ ਹਰ ਕੀ ਭਗਤ ਸਦਾ ਰੰਗ ਰਾਤਾ ਹੁਮੇ ਵਿਚੋਂ ਜਾਲੇ ਵਾ ਵਾ ਪੂਰੇ ਗੁਰ ਕੀ ਬਾਣੀ ਪੂਰੇ ਗੁਰ ਤੇ ਉਪਜੀ ਸਾਚ ਸਮਾਣੀ ਰਹਾਉ ਕਾਇਆ ਅੰਦਰ ਸਬਕਿ ਸਵਸੈ ਕੰਡ ਮੰਡਲ ਪਾਤਾਲਾ ਕਾਇਆ ਅੰਦਰ ਜਗ ਜੀਵਨ ਦਾਤਾ ਵਸੈ ਸਭਨਾਂ ਕਰੇ ਪ੍ਰਤਪਾਲਾ ਕਾਇਆ ਕਮਨ ਸਦਾ ਸੁਹੇਲੀ ਗੁਰਮੁਖ ਨਾਮ ਸਮਾਲਾ ਕਾਇਆ ਅੰਦਰ ਆਪੇ ਵਸੈ ਅਲਕਨ ਲਖਿਆ ਜਾਈ ਮਨ ਮੁਕ ਮੁਗਦ ਪੂਜੈ ਨਹੀਂ ਬਾਹਰ ਪਾਲਣ ਜਾਈ ਸਤਗੁਰ ਸੇਵੇ ਸਦਾ ਸੁਖ ਪਾਹਿ ਸਤਗੁਰ ਲਖ ਦਿੱਤਾ ਲਖਾਈ ਕਾਇਆ ਅੰਦਰ ਰਤਨ ਪਦਾਰਥ ਭਗਤ ਪਰੀ ਪੰਡਾਰਾ ਇਸ ਕਾਇਆ ਅੰਦਰ ਨੋ ਕੰਡ ਪ੍ਰਤਿਮੇ ਹਾਟ ਪਟਨ ਬਾਜ਼ਾਰਾ ਇਸ ਕਾਇਆ ਅੰਦਰ ਨਾਮ ਨੋ ਨਿਧ ਪਾਈ ਐ ਗੁਰ ਕੈ ਸ਼ਬਦ ਵਿਚਾਰਾ ਕਾਇਆ ਅੰਦਰ ਧੋਲ ਤੁਲਾਵੇ ਆਪੇ ਧੋਲਣ ਹਾਰਾ ਈ ਮਨ ਰਤਨ ਜਵਾਹਰ ਮਾਣਕ ਤਿਸ ਕਾ ਮੂਲ ਅਪਾਰੰ ਮੂਲ ਕਿਤਹੀ ਨਾਮ ਪਾਇਐ ਨਾਹੀ ਨਾਮ ਪਾਇਐ ਗੁਰ ਵਿਚਾਰਾ ਗੁਰਮੁਖ ਹੋਵੈ ਸੋ ਕਾ ਅੰਖੋਜੈ ਹੋਰ ਸਭ ਪਰਮ ਭੁਲਾਈ ਜਿਸਨੂੰ ਦੇ ਸੋਈ ਜਨ ਪਾਵੈ ਹੋਰ ਕਿਆ ਕੋ ਕਰੇ ਚਤੁਰਾਈ ਕਾਇਆ ਅੰਦਰ ਭਉ ਭਉ ਵਸੈ ਗੁਰ ਪ੍ਰਸਾਦੀ ਪਾਈ ਕਾਹਾਂ ਅੰਦਰ ਬ੍ਰਹਮਾ ਵਿਸ਼ਨ ਮਹేశਾ ਸਭ ਊਪਤ ਜਿਤ ਸੰਸਾਰਾ ਸੱਚਾ ਆਪਣਾ ਕੇਲ ਰਚਾਇਆ ਬਾਗੋਂ ਪਸਾਰੰ ਪੂਰੇ ਸਤਗੁਰ ਆਪ ਦਿਖਾਇਆ ਸੱਚ ਨਾਮ ਨਿਸਤਾਰਾ ਸਾ ਕਾਹਾਂ ਜੋ ਸਤਗੁਰ ਸੇਵੈ ਸਚੈ ਆਪ ਸੁਆਰੀ ਵਿਣ ਨਾਮੈ ਦਰ ਢੋਈ ਨਹੀਂ ਤਾਂ ਜਮ ਕਰੇ ਖੁਆਰੀ ਨਾਨਕ ਸਚ ਵਡਿਆਈ ਪਾਏ ਜਿਸਨੂੰ ਹਰਿ ਕਿਰਪਾ ਧਾਰੀ ਸੋਹੀ ਰਾਗ ਸੋਹੀ ਮਹੱਲਾ ਤੀਜਾ ਕਰ ਦਸਮਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਦੁਨੀਆਂ ਨਾ ਸਲਾਹੇ ਜੋ ਮਰਵੰਝ ਸੀ ਲੋਕਾਂ ਨਾ ਸਲਾਹੇ ਜੋ ਮਰਕਾਕਤੀ ਵਾਹ ਮੇਰ ਸਾ ਬਾਬਾ ਗੁਰਮੁਖ ਸਦਾ ਸਲਾਹੀਐ ਸੱਚਾ ਵੇ ਪਰਵਾਹ ਰਹਾ ਦੁਨੀਆਂ ਕੇਰੀ ਦੋਸਤੀ ਮਨ ਮੁਕਤ ਅਜ ਮਰਨ ਜੰਪੁਰਬਤੀ ਮਾਰੀਐ ਵੇਲਾ ਨ ਲਹਨ ਗੁਰਮੁਖ ਜਨਮ ਸਕਾਰਤਾ ਸਚੈ ਸ਼ਬਦ ਲਗਨ ਆਤਮਰਾਮ ਪਰਗਾਸਿਆ ਸਹਿਜ ਸੁਖ ਰਹਿਨ ਗੁਰ ਕਾ ਸ਼ਬਦ ਵਿਚਾਰਿਆ ਦੂਜੈ ਪਾਇ ਰਚਨ ਤਿਸਨਾ ਭੁੱਖ ਨਾ ਉਤਰੈ ਅਨੰਦਿਨ ਜਲਤ ਫਿਰਨ दुष्टान नाल दोस्ती नाल संता वैर करन आप टू बे कुटंब स्यों सगले कुल डुबान निंदा ਭਲੇ ਕਿਸੈ ਕੀ ਨਾਈ ਮਨ ਮੁਕ ਮੁਗਦ ਕਰਨ ਮੁਹ ਕਾਲੇ ਤਿਨ ਨਿੰਦਕਾਂ ਨਰਕੇ ਕੋਰ ਭਵਨ ਈ ਮਨ ਜੈ ਸਾ ਸੇਵੈ ਤੈ ਸਾ ਹੋਵੈ ਤੇਹ ਕਰਮ ਕਮਾਈ ਆਪ ਬੀਜ ਆਪੇ ਕਾਵਣ ਤੈਣਾ ਤਿਚੂ ਨ ਜਾਏ ਮਹਾਂਪੁਰਖਾਂ ਕਾ ਬੋਲਣਾ ਹੋਇ ਕਿ ਤੈ ਪਰਥਾਏ ਓਏ ਅੰਮ੍ਰਿਤ ਭਰੇ ਪਰਪੂਰ ਹੈ ਓਨਾ ਤਿਲ ਨ ਤੁਮਾਈ ਗੁਣਕਾਰੀ ਗੁਣ ਸੰਗਰ ਹੈ ਅਵਰਾ ਉਪਦੇਸ਼ੇਨ ਸੇਵਕ ਭਾਗੀ ਜਿਉ ਨਾ ਮਿਲ ਰਹਿ ਅਨ ਦਿਨ ਨਾਮ ਲੈਨ ਦੇ ਸਿਰਜਕ ਸੰਬਾਹੇ ਜਿਨ ਪਾਈ ਮੇਦਨੀ ਏਕੋ ਹੈ ਦਾਤਾ ਸੱਚ ਆਪਕਨੀ ਸੋ ਸਤ ਤੇਰੇ ਨਾਲ ਹੈ ਗੁਰਮੁਖ ਨਦਰ ਨਿਹਾਲ ਆਪੇ ਬਖਸ਼ੇ ਮੇਲ ਲੈ ਸੋ ਪ੍ਰਭ ਸਦਾ ਸੁਮਾਲ ਮਨ ਮਹਿਲਾ ਸਤ ਨਿਰਮਲਾ ਕਿਉ ਕਰ ਮਿਲਿਆ ਜਾਈ ਪ੍ਰਭ ਮਿਲੇ ਤਾਂ ਮਿਲ ਰਹਿ ਹਉ ਮੈਂ ਸ਼ਬਦ ਜਲਾਈ ਸੋ ਸੋ ਸੱਚਾ ਬੀਸਰੈ ਤ੍ਰਿਗ ਜੀਵਨ ਸੰਸਾਰ ਨਦਰ ਕਰੇ ਨਾ ਬੀਸਰੈ ਗੁਰਮਤਿ ਵਿਚਾਰ ਸਤ ਗੁਰ ਮਿਲੇ ਤਾਂ ਮਿਲ ਰਹਾ ਸਾ ਚਰਕਾ ਉਰਤਾ ਮਿਲਿਆ ਹੋਏ ਨਾ ਵਿਚੜੈ ਬੁਰਕੈ ਹੀ ਪਿਆਰ ਫਿਰ ਸਾਲਾਹੀ ਆਪਣਾ ਗੁਰ ਕੈ ਸ਼ਬਦ ਵਿਚਾਰ ਮਿਲ ਪ੍ਰੀਤਮ ਸੁਖ ਪਾਇਆ ਸ਼ੋਭਾਵੰਤੀ ਨਾਲ ਮਨ ਮੁਖ ਮਨ ਨ ਪਿਜੈ ਅਤ ਮੈਲੇ ਚਿਤ ਕਠੋਰ ਸੱਪੇ ਦੁੱਧ ਪਿਆਈਐ ਅੰਦਰ ਵੈਸਨ ਕੋਰ ਆਕਰਿ ਕਿਸ ਆਕੀਐ ਆਪੇ ਬਖਸ਼ਣ ਹਾਰ ਗੁਰ ਸ਼ਬਦੀ ਮੈਲ ਉਤਰੈ ਤਾਂ ਸੱਚ ਬਣਿਆ ਸਿੰਗਾਰ ਸੱਚਾ ਸ਼ਾਹ ਸੱਚੇ ਵਣਜਾਰੇ ਓਥੇ ਕੂੜੈ ਨ ਟਿਕੰਨ ਉਹਨਾਂ ਸਚਨਾ ਭਾਵਈ ਦੁਖੀ ਮੈਂ ਪਚਾਨੈ ਉਮੇ ਮੇਲਾ ਜਗ ਫਿਰੈ ਮਰ ਜੰਮੇ ਵਾਰੂ ਆਰ ਪਹਿਂ ਕਿਰਤ ਕਮਾਵਣ ਕੋਈ ਨ ਮੇਟਣ ਹਾਰ ਸੰਤਾਂ ਸੰਗਤ ਮਿਲ ਰਹਿ ਤਾ ਸੱਚ ਲਗੈ ਪਿਆਰ ਸੱਚ ਸਲਾਹੀ ਸੱਚ ਮਨ ਦਰ ਸੱਚੈ ਸਚਿਆਲ ਗੁਰ ਪੂਰੇ ਪੂਰੀ ਮਤ ਹੈ ਐਨਸ ਨਾਮ ਧਿਆਇ ਹੋ ਮੇਰਾ ਵੱਡ ਰੋਗ ਹੈ ਵਿੱਚੋਂ ਠਾਕ ਰਾਇ ਗੁਰਸਾ ਲਈ ਆਪਣਾ ਨਿਮਨਮ ਲਾਗਾ ਪਾਈ ਤਨ ਮਨ ਸੌਪੀ ਆਗੇ ਧਰੀ ਵਿੱਚੋਂ ਆਪ ਗਵਾਈ ਖਿੰਚੋ ਤਾਨ ਬਿਗੁੱਚੀਐ ਏਕਸ ਨੂੰ ਲਿਵਲਾਈ ਉਮੇ ਮੇਰਾ ਛੱਡ ਤੂੰ ਤਾਂ ਸੱਚ ਰਹੇ ਸੁਮਾਈ ਸਤਿਗੁਰ ਨੂੰ ਮਿਲੇ ਸੇ ਭਾਇਰਾ ਸੱਚੇ ਸ਼ਬਦ ਲਗਨ ਸੱਚ ਮਿਲੇ ਸੇਨਾ ਵਿਛੜੈ ਦਰ ਸੱਚੈ ਦਿਸੰ ਸੇ ਭਾਈ ਸੇ ਸੱਜਣਾ ਜੋ ਸੱਚਾ ਸੇਵਨ ਅਵਗਣ ਵਿਕਣ ਪਲਰਨ ਗੁਣ ਕੀ ਸਾਂਝ ਕਰਨ ਗੁਣ ਕੀ ਸਾਂਝ ਸੁਖ ਉਪਜੈ ਸੱਚੀ ਭਗਤ ਕਰੇਨ ਸੱਚ ਬਣੰਜੈ ਗੁਰ ਸ਼ਬਦ ਸਿਉ ਲਾ ਨਾਮ ਲੈਨ ਸੋਇਨਾ ਰੂਪਾ ਪਾਪ ਕਰ ਕਰ ਸੰਚੀਐ ਚਲੈ ਨ ਚਲਦਿਆਂ ਨਾਲ ਵਿਣ ਨਾਮੈ ਨਾਲ ਨ ਚਲਸੀ ਸਭ ਮੁੱਤੀ ਜਮਕਾਰ ਮਨ ਕਾ ਤੋਸਾ ਹਰ ਨਾਮ ਹੈ ਹਿਰਦੈ ਰਖੋ ਸਮਾਲ ਇਹ ਕਰਤ ਆਖੋਟ ਹੈ ਉਰਮਕ ਨਿਭੈ ਨਾਲ ਇਹ ਮਨ ਮੂਲੋਂ ਪੁੱਲਿਆ ਜਸ ਪਤ ਦੁਆਇ ਇਹ ਜਗਤ ਮੋ ਦੂਜੈ ਵਿਆਪਿਆ ਗੁਰਮਤੀ ਸੱਚ ਤੇ ਆਏ ਹਰ ਕੀ ਕੀਮਤ ਨਾ ਪਵੇ ਹਰ ਜਸ ਲਿਖਨ ਨ ਜਾਏ ਗੁਰ ਕਾ ਸ਼ਬਦ ਮਨ ਤਨ ਰਫੈ ਹਰਿ ਸੋ ਰਹਿ ਸਮਾਈ ਸੋ ਸ਼ੋ ਮੇਰਾ ਰੰਗੁਲਾ ਰੰਗੇ ਸਹਿ ਸੁਭਾਈ ਕਾਮਣ ਰੰਗ ਤਾਂ ਚੜੈ ਜਾਂ ਪਿਰਕੈ ਅੰਕ ਸਮਾਈ ਜਿੜੀ ਵਿਸੁਨਨੀ ਭੀ ਮਿਲੈ ਜੋ ਸਤਗੁਰ ਸੇਵਨ ਅੰਤਰ ਨਵਨਿਦ ਨਾਮ ਹੈ ਥਾਨ ਕਰਚਨ ਨਾਨਕੁ ਟਈ ਹਰ ਗੁਣ ਸਹਿਜ ਰਵਨ ਨਾ ਹੋਇ ਜਨਮੈ ਨਾ ਮਰੇ ਨਾ ਹੋਇ ਦੁਖ ਸਹਨ ਗੁਰ ਰਾਕੇ ਸੇ ਉਬਰੇ ਹਰ ਸੋ ਕੇਲ ਕਰਨ ਸਜਣ ਮਿਲੈ ਨ ਵਿਛੜੈ ਜੇ ਅਨ ਦਿਨ ਮਿਲੇ ਰਹਿਨ ਇਸ ਜਗ ਮੈਂ ਵਿਰਲੇ ਜਾਣੀਐ ਨਾਨਕ ਸੱਚ ਲਹਾਨੈ ਸੁਹੀ ਮਹੱਲਾ ਤੀਜਾ ਹਰਜੀ ਸੋਖਮ ਅਗਨ ਹੈ ਕਿਤ ਵਿਦ ਮਿਲਿਆ ਜਾਈ ਗੁਰ ਕਾ ਸ਼ਬਦ ਪ੍ਰਮ ਕਟਿਐ ਆ ਚਿੰਤ ਵਸੈ ਮਨ ਆਈ ਗੁਰਮੁਖ ਹਰ ਹਰ ਨਾਮ ਜਪਨ ਹਉ ਤਿਨ ਕੈ ਬਿ ਲਹਾਰਨੇ ਮਨ ਹਰ ਗੁਣ ਸਦਾ ਰਵਨ ਰਹਾਉ ਗੁਰ ਸਰਵਰ ਮਹਾਨ ਸਰੋਵਰ ਹੈ ਬੜ ਫਾਗ ਦੇ ਪੁਰਖ ਲਹਨ ਸੇਵਕ ਗੁਰਮੁਖ ਹੋਜਿਆ ਸੇ ਹੰਸ ਲੈ ਨਾਮ ਲਹਨ ਨਾਮ ਤੇ ਆਏ ਨਿਰੰਗ ਸਿਉ ਗੁਰਮੁਖ ਨਾਮ ਲਗਨ ਤਰਪੂਰਬ ਹੋਐ ਲਿਖਿਆ ਗੁਰ ਪਾਣਾ ਮਨ ਲੈਨ ਵੜ ਪਾਗੀ ਕਰ ਖੋਜਿਆ ਪਾਹਿਆ ਨਾਮ ਨਿਦਾਨ ਗੁਰ ਪੂਰੈ ਵੇ ਘਾਲਿਆ ਪ੍ਰਭ ਆਤਮ ਰਾਮ ਪਛਾਨ ਸਭਨਾ ਕਾ ਪ੍ਰਭ ਏਕ ਹੈ ਦੂਜਾ ਅਵਰਨ ਕੋਈ ਗੁਰ ਪ੍ਰਸਾਦੀ ਮਨ ਵਸੈ ਤਿਤਕਟ ਪ੍ਰਗਟ ਹੋਏ ਸਭ ਅੰਤਰ ਜਾਮੀ ਬ੍ਰਹਮ ਹੈ ਬ੍ਰਹਮ ਵਸੈ ਸਭ ਥਾਂ ਮੰਦਾ ਕਿਛ ਨੂੰ ਆਖਿਐ ਸ਼ਬਦ ਵੇਖੋ ਲਿਵ ਲਾਈ ਬੁਰਾ ਫਲਾ ਤਿਛਰ ਆਖਦਾ ਜਿ ਚਰਹਿ ਧੂਮਾਈ ਗੁਰਮੁਖ ਏਕੋ ਬੁਝਿਆ ਏਕ ਸਮਾਹਿ ਸਮਾਈ ਸੇਵਾ ਸਾ ਪ੍ਰਭ ਭਾਵ ਸੇ ਜੋ ਪ੍ਰਪਾਇਥਾਈ ਜਨ ਨਾਨਕ ਕਰ ਆਰਾਧਿਆ ਗੁਰ ਚਰਣੀ ਚਿਤ ਲਾਈ ਰਾਗ ਸੋਹੀ ਅਸ਼ਟ ਪਦੀਆਂ ਮਹੱਲਾ ਚੌਥਾ ਕਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪੈ ਆਪ ਵਿਚਾਈ ਦਰਸ਼ਨ ਹਰ ਦੇਖਣ ਕੈ ਤਾਹੀ ਕਿਰਪਾ ਕਰੇ ਤ ਸਤਿਗੁਰ ਮੇਲੇ ਹਰ ਹਰ ਨਾਮ ਧਿਆਈ ਰਹਾਉ ਜੇ ਸੁਖ ਦੇ ਤਾ ਤੁਜੈ ਅਰਾਧਿ ਦੁਖ ਪੀ ਤੁਜੈ ਧਿਆਈ ਜੇ ਭੁੱਖ ਦੇ ਤਾਂ ਇਤਹੀ ਰਾਜਾ ਦੁੱਖ ਵਿੱਚ ਸੂਕਮ ਨਾਈ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ ਪੱਕਾ ਫੇਰੀ ਪਾਣੀ ਢੋਵਾਂ ਜੋ ਦੇਵੇਂ ਸੁਖਾਈ ਨਾਨਕ ਗਰੀਬ ਟੈ ਪਿਆ ਦੁਆਰ ਹੈ ਹਰ ਮੇਲ ਹੋ ਵਡਿਆਈ ਅੱਖੀਂ ਕਾੜ ਤੜੀ ਚਰਨਾਂ ਤਲ ਸਭ ਧਰਤੀ ਫਿਰ ਮਤ ਪਾਈ ਜੇ ਪਾਸ ਬਹਾਲੈ ਤਾ ਤੁਝੇ ਅਰਾਦੀ ਜੇ ਮਾਰ ਕਢੈ ਪੀ ਤਾਈ ਜੇ ਲੋਕ ਸਲਾਹੇ ਤਾ ਤੇਰੀ ਉਪਮਾ ਜੇ ਨਿੰਦੈ ਤਾਂ ਛੋੜ ਨ ਜਾਈ ਜੇ ਤੂੰ ਦਵਲ ਰਹੇ ਤਾਂ ਕੋਈ ਕਿਉ ਆਖੋ ਤਦ ਵਿਸਰਿਐ ਮਰ ਜਾਈ ਵਾਰ-ਵਾਰ ਜਾਈ ਗੁਰ ਉਪਰ ਪੈ ਪੈ ਰੀ ਸੰਤਮਨਾਈ ਨਾਨਕ ਵਿਚਾਰਾ ਭਇਆ دیਵਾਨਾ ਹਰ ਤਉ ਦਰਸ਼ਨ ਕਹਿ ਤਾਈ ਚੱਕੜ ਚਾਂਗੀ ਮੀਂਹ ਵਰਸੈ ਪੀ ਗੁਰ ਦੇ ਕਣ ਜਾਇ ਸਮੁੰਦ ਸਾਗਰ ਹੋਵੈ ਬੋਖਾਰਾ ਗੁਰ ਸਿੱਖ ਲੰਗ ਗੁਰ ਪੈ ਜਾਇ ਜੋ ਪ੍ਰਾਣੀ ਜਲ ਬਿਨ ਹੈ ਮਰਤਾ ਤਿਉ ਸਿੱਖ ਗੁਰ ਬਿਨ ਮਰ ਜਾਈ ਜੋ ਧਰਤੀ ਸੋ ਕਰੇ ਜਲ ਵਰਸੈ ਤਉ ਸਿੱਖ ਗੁਰ ਮਿਲ ਬਿਗਸਾਈ ਸੇਵਕਾ ਹੋਏ ਸੇਵਕ ਵਰਤਾ ਕਰ ਕਰ ਬਿਨੂ ਬੁਲਾਈ ਨਾਨਕ ਕੀ ਬੇਨੰਤੀ ਹਰ ਪੈ ਗੁਰ ਮਿਲ ਗੁਰ ਸੁਖ ਪਾਈ ਤੂੰ ਆਪੇ ਗੁਰ ਚਿਲਾ ਹੈ ਆਪੇ ਗੁਰ ਗੁਰ ਵਿੱਚ ਦੇ ਤੁਜੈ ਤਾਈ ਜੋ ਤੁਧ ਸੇਵੇ ਸੋ ਤੂੰ ਹੈ ਹੋਵੇਂ ਤੁਧ ਸੇਵਕ ਪੈ ਜਰਕਾਈ ਭੰਡਾਰ ਭਰੇ ਭਗਤੀ ਹਰ ਤੇਰੇ ਜਿਸ ਪਾਵੈ ਤਿਸ ਦੇਵਾਈ ਜਿਸ ਤੂੰ ਦੇ ਸੋਈ ਜਨ ਪਾਏ ਹੋਰ ਨੇਪਲ ਸਭ ਚਤੁਰਾਈ ਸਿਮਰ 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 ਗੁਰ ਆਪਣਾ ਸੋਇਆ ਮਨ ਜਾਗਾਈ ਇਕ ਦਾਨ ਮੰਗੇ ਨਾਨਕ ਵਿਚਾਰਾ ਹਰ ਦਾਸਨ ਦਾਸ ਕਰਾਈ ਜੇ ਗੁਰ ਛਿੜ ਕੇ ਤਾ ਮੀਚਾ ਲਾਗੈ ਜੇ ਬਖਸ਼ੇ ਤੰ ਗੁਰ ਵਡਿਆਈ ਗੁਰਮੁਖ ਬੋਲੇ ਸੋ ਥਾਈ ਪਾਏ ਮਨਮੁਖ ਥਾਈ ਨਾ ਪਾਈ ਪਾਲਾ ਕਕਰ ਵਰਪ ਵਰਸੈ ਗੁਰ ਸਿੱਖ ਗੁਰ ਦੇਖਣ ਜਾਏ ਸਭ ਦਿਨ ਸ ਰਹਿਣ ਦੇ ਕੋ ਗੁਰ ਆਪਣਾ ਵਿੱਚ ਅੱਖੀ ਗੁਰ ਪੈਰ ਤਰੈ ਅਨੇਕ ਉਪਾਅ ਕਰੀ ਗੁਰ ਕਾਰਨ ਗੁਰ ਭਾਵੇਂ ਸੋ ਤਾਈ ਪਾਈ ਰਹਿਣ ਦਿਨ ਗੁਰ ਚਰਨ ਅਰਾਦੀ ਦਇਆ ਕਰੋ ਮੇਰੇ ਸਾਈ ਨਾਨਕਾ ਜਿਉ ਪਿੰਡ ਗੁਰੂ ਹੈ ਗੁਰਮਿਲ ਤ੍ਰਿਪਤ ਅਗਾਈ ਨਾਨਕਾ ਪ੍ਰਭੂ ਰਹੋ ਹੈ ਜਤ ਕਤ ਤਤ ਗੋਸਾਈ ਰਾਗ ਸੂਹੀ ਮਹੱਲਾ ਚੌਥਾ ਅਸ਼ਟ ਪਦੀਆਂ ਕਰ ਦਸਵਾਂ ਇੱਕ ਓੰਕਾਰ ਸਤਗੁਰ ਪ੍ਰਸਾਦਿ ਅੰਦਰ ਸੱਚਾ ਨੇਹ ਲਾਇਆ ਪ੍ਰੀਤਿ ਆਪਨੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ ਮੈਂ ਹਰ ਹਰ ਨਾਮ ਵਿਸਾਹ ਗੁਰ ਪੂਰੇ ਤੇ ਪਾਇਆ ਅੰਮ੍ਰਿਤ ਅਗਮਿਆਤਾਉ ਰਹਾਉ ਹਉ ਸਤ ਗੁਰ ਵੇਖ ਵਿਸਿਆ ਹਰ ਨਾਮੇ ਲਗਾ ਪਿਆਰ ਕਿਰਪਾ ਕਰਕੇ ਮੇਲਿ ਅਨ ਪਾਇਆ ਮੁਖ ਦੁਆਰ ਸਤਿਗੁਰ ਬਿਰਹੀ ਨਾਮ ਕਾ ਜੇ ਮਿਲੇ ਤ ਤਨ ਮਨ ਦਿਓ ਜੇ ਪੂਰਬ ਹੋਵੈ ਲਿਖਿਆ ਤ ਅੰਮ੍ਰਿਤ ਸਹਿਜ ਪੀਓ ਸਤਿਆਂ ਗੁਰਸਾਲਾਹੀਐ ਉੱਠਦਿਆਂ ਪੇ ਗੁਰਿਆਲਾ ਹੋ ਕੋਈ ਐਸਾ ਗੁਰਮੁਖ ਜੇ ਮਿਲੇ ਹੋ ਤਾਂ ਕੇ ਤੂੰ ਆਪਾ ਕੋਈ ਐਸਾ ਸੱਜਣ ਲੋੜ ਲੋ ਮੈਂ ਪ੍ਰੀਤਮ ਦੇ ਮਿਲਾਇ ਸਤਿਗੁਰ ਮਿਲੇ ਹਰ ਪਾਇਆ ਮਿਲਿਆ ਸਹਿਜ ਸੁਭਾਈ ਸਤਿਗੁਰ ਸਾਗਰ ਗੁਣ ਨਾਮ ਕਾ ਮੈਂ ਤਿਸ ਦੇਖਣ ਕਾ ਚਾਉ ਹਉ ਤਿਸ ਬਿਨ ਕੜੀ ਨਾ ਜੀਵਾਂ ਬਿਨ ਦੇਖੇ ਮਰ ਜਾਉ ਜੋ ਮੱਛਲੀ ਬਿਨ ਪਾਣੀਐ ਰਹਿ ਨ ਕਿਤੇ ਉਪਾਏ ਕਿਉਂ ਹਰ ਬਿਨ ਸੰਤ ਨਾ ਜੀਵਈ ਬਿਨ ਹਰ ਨਾਮੈ ਮਰ ਜਾਈ ਮੈਂ ਸਤਗੁਰ ਸੇਤੀ ਪਿਰ ਖੜੀ ਕਿਉ ਗੁਰ ਬਿਨ ਜੀਵਾਂ ਮਾਉ ਮੈਂ ਗੁਰ ਬਾਣੀ ਆਦਰ ਹੈ ਗੁਰ ਬਾਣੀ ਲਾਗ ਰਹਾਉ ਹਰ ਹਰ ਨਾਮ ਰਤਨ ਹੈ ਗੁਰ ਤੁਠਾ ਦੇਵੈ ਮਾਈ ਮੈਂ ਤਰ ਸੱਚੀ ਨਾਮ ਕੀ ਹਰ ਨਾਮ ਰਹਾ ਲਿਵ ਲਾਈ ਗੁਰ ਗਿਆਨ ਪਦਾਰਥ ਨਾਮ ਹੈ ਹਰ ਨਾਮੋਂ ਦੇ ਦਰੜਾਏ ਜਿਸ ਪ੍ਰਾਪਤ ਸੋ ਲੈ ਗੁਰ ਚਰਨੀ ਲਾਗੇ ਆਏ ਆਕਤ ਕਹਾਣੀ ਪ੍ਰੇਮ ਕੀ ਉਹ ਪ੍ਰੀਤ ਮੇ ਆਖੇ ਆਏ ਤਿਸ ਦੇਵਾ ਮਨ ਆਪਣ ਨਿਮ ਨਿਮ ਲਾਗਾ ਪਾਈ ਸੱਜਣ ਮੇਰਾ ਇੱਕ ਤੂੰ ਕਰਤਾ ਪੁਰਖ ਸੁ ਜਾਣ ਸਤਿਗੁਰ ਮੀਤ ਮਿਲਾਇਆ ਮੈਂ ਸਦਾ ਸਦਾ ਤੇਰਾ ਤਨ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਅਬਨਾਸੀ ਪੁਰਖ ਹੈ ਸਭ ਮੈਂ ਰਿਹਾ ਸੁਮਾਈ RAM ਨਾਮ ਤਨ ਸੰਚਿਆ ਸਾਬਤ ਪੂੰਜੀ ਰਾਸ ਨਾਨਕ ਦਰਗਹਿ ਮੰਨਿਆ ਗੁਰਪੂਰੇ ਸ਼ਾਬਾਸ ਰਾਗ ਸੋਹੀ ਅਸ਼ਟਪਦੀਆਂ ਮਹੱਲਾ 5 ਧਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਉਰਜ ਰਿਓ ਬਿਖਿਆ ਕੈ ਸੰਗਾ ਮਨਿ ਬਿਆਪਤ ਅਨਕ ਤਰੰਗਾ ਮੇਰੇ ਮਨ ਅਗਮਿਓ ਗੋਚਰ ਕਤ ਪਾਈਐ ਪੂਰਨ ਪਰਮੇਸ਼ਰ ਰਹਾਉ ਮੂਹ ਮਗਨ ਮੈਂ ਰਹਾ ਬਿਆਪੇ ਅਤਿ ਕ੍ਰਿਸ਼ਨ ਕਬ ਹੂ ਨਹੀਂ ਤਰਾਪੇ ਬਸੇ ਕਰੋਧ ਸਰੀਰ ਚੰਡਾਰਾ ਅਗਿਆਨ ਸੂਜੇ ਮਹਾ ਗੁਬਾਰਾ ਪ੍ਰਮਤ ਬਿਆਪਤ ਜਰੇ ਕਿਵਾਰਾ ਜਾਨ ਨ ਪਾਈਐ ਪ੍ਰਭ ਦਰਬਾਰਾ ਆਸਾ ਅੰਦੇਸਾ ਬੰਦ ਪਰਾਨਾ ਮਹਿਲ ਨਾ ਪਾਵੇ ਫਿਰਤ ਵਿਧਾਨਾ ਸਗਲ ਬਿਆਦ ਕਹਿ ਬਸ ਕਰਦੀਨਾ ਫਿਰਤ ਪਿਆਸ ਜਿਉ ਜਲ ਬਿਨ ਮੀਨਾ ਕਛੁ ਸਿਆਣੁ ਪੁਕਤ ਨ ਮੋਰੀ ਏਕ ਆਸ ਠਾਕੁਰ ਪ੍ਰਭ ਤੋਰੀ ਕਰਉ ਬੇਨਤੀ ਸੰਤਨ ਪਾਸੇ ਮੇ ਲਿਓ ਨਾਨਕ ਅਰਦਾਸੇ ਭੈਉ ਕਿਰਪਾਲ ਸਾਧ ਸੰਗ ਪਾਇਆ ਨਾਨਕ ਤ੍ਰਿਪਤੇ ਪੂਰਾ ਪਾਇਆ ਰਹਾਉ ਦੁਜਾ ਰਾਗ ਸੋਹੀ ਮਹਲਾ 5 ਕਰਤੀ ਜਾ ਇਕ ਓੰਕਾਰ ਸਤ ਗੁਰ ਪ੍ਰਸਾਦ ਮਿਥਨ ਮੋਹ ਅਗਨ ਸੋਖ ਸਾਗਨ ਕਰ ਕਿਰਪਾ ਉਧਰ ਹਰ ਨਾਗਰ ਚਰਨ ਕਮਲ ਸਰਨਾਇ ਨਰਾਇਣ ਦੀਨਾ ਨਾਥ ਭਗਤ ਪਰਾਇਣ ਰਹਾਉ ਅਨਾਥ ਨਾਥ ਭਗਤ ਪੈ ਮੇਟਣ ਸਾਧ ਸੰਗ ਜਮ ਦੂਤ ਨ ਭੇਟਣ ਜੀਵਨ ਰੂਪ ਅਨੂਪ ਦਇਆਲਾ ਰਵਣ ਗੁਨਾ ਕਟਿਏ ਜਮ ਜਾਲਾ ਅੰਮ੍ਰਿਤ ਨਾਮ ਰਸਨ ਨਿਤ ਜਾਪੈ ਰੋਗ ਰੂਪ ਮਾਇਆ ਨ ਬਿਆਪੈ ਜਦ ਗੋਬਿੰਦ ਸੰਗੀ ਸਭ ਤਾਰੇ ਪੋਹਤ ਨਾਹੀ ਪੰਜ ਬਟਵਾਰੇ ਮਨ ਬਚ ਕ੍ਰਮ ਪ੍ਰਭ ਏਕ ਤੇ ਆਏ ਸਰਬ ਫਲਾ ਸੋਈ ਜਨ ਪਾਏ ਧਾਰ ਅਨੁਗ੍ਰੋ ਆਪਣਾ ਪ੍ਰਭ ਕੀਨਾ ਕੇਵਲ ਨਾਮ ਭਗਤ ਰਸ ਦੀਨਾ ਆਦ ਮਦ ਅੰਤ ਪ੍ਰਭ ਸੋਈ ਨਾਨਕ ਤਿਸ ਬਿਨ ਅਵਰਨਾ ਕੋਈ